डॉक्टर श्याम सुंदर दीप्ती दी पुस्तक मानसिक रोग ते साडा समाज दा अगला लेख है सैक्स संबंधित व्यवहार। किसी भी जीव दियां दो प्रमुख प्रकृतिक प्रवृत्तियां भुख ते सैक्स हन। असल च दोवें प्रवृत्तियां किसी भी जीव दी होंद नाल जुड़ियां होईयां हन। वैसे तो सारिया प्रवृत्तियां जीव दी किसी ना किसी जरूरत नाल संबंधित होंदियां हन, जिहदा नतीजा जीव होंद की रक्षा ही हुंदा है। भुख जीव नाल जुड़ी रोज़मर्रा की उहदी कार्यशीलता जिउंदे रहण लई नाल जुड़ी हुई है। तो सैक्स नाल भी जीव अपनी पीढ़ी नूं अगे तोरदा है अपनी होंद नूं कायम रखण लई। जानवरों विच सैक्स जदों नर ते मादा जानवर आपस में मिलते हैं लई खास समा निश्चित हुंदा है जिसनूं ईस्टर पीरियड आखदे हन। मनुखां विच वतीरा कुछ वखरा है। इत्थे औरतों विच ईस्टर पीरियड की थां हर महीने माहवारी का दौर हुंदा है। 15 तो लैके 45 साल की उम्र तक औरत किसी भी वेले गर्भ धार सकती है। मनुख जानवरों नालों इस गल तो भी वखरा है कि वह एक समाजिक प्राणी है। सैक्स की इस प्राकृतिक प्रवृत्ति मानने लई उन्हें एक नियमबद्ध प्रणाली बनाई है। सैक्स पूर्ति लई व्याह संस्था है जिस नियमों अधीन औरत मर्द इकट्ठे रहिंदे हन। ਵਿਆਹ ਦੇ ਕਈ ਮਾਨਤਾ ਪ੍ਰਾਪਤ ਰੂਪ ਹਨ ਵੱਖ ਵੱਖ ਦੇਸ਼ਾਂ ਅਤੇ ਧਰਮ ਜਾਤਾਂ ਨੂੰ ਮੁੱਖ ਰੱਖ ਕੇ। ਉਦਾਹਰਣ ਵਜੋਂ ਇੱਕ ਔਰਤ ਇੱਕ ਮਰਦ ਕਈ ਔਰਤਾਂ। ਵਿਆਹ ਮਗਰੋਂ ਮਰਦ ਦੇ ਘਰ ਵਸਣਾ, ਵਿਆਹ ਮਗਰੋਂ ਔਰਤ ਦੇ ਘਰ ਵਸਣਾ, ਵਿਆਹ ਵਿੱਚ ਲੜਕੇ ਲੜਕੀ ਨੂੰ ਪੁੱਛਣਾ ਜਾਂ ਮਾਂ ਪਿਓ ਨੇ ਖੁਦ ਹੀ ਲੜਕਾ ਲੜਕੀ ਦੀ ਚੋਣ ਕਰਨੀ ਆਦਿ, ਇੱਕ ਬਹੁਤ ਵੱਡੀ ਲਿਸਟ ਤਿਆਰ ਕੀਤੀ ਜਾ ਸਕਦੀ ਹੈ। मनुख विच सैक्स किसी खास समय लई बन्निया ना होण करके सैक्स भुख वांग एक शरीरक जरूरत दे तौर ते भी माणिया जांदा है। शायद इसे गल दा नतीजा है एक योजनाबद्ध विआह। जेकर इह शरीरक जरूरत है तां इहदी ना प्राप्ति मनुख विच एक उबाल भी लियाउंदी है ते उस उबाल नूं सही राह ना मिलण दी हालत विच मानसिक तनाव एक रूप है इहदे प्रगटावे दा। मानता प्राप्त विहारक संबंधों तो वक्रा कोई भी विहार उस समाज लिए विचलित या विकृत सुभा है। ये कई भांति हो सकते हैं। पहला, औरत मर्द संबंध मानता प्राप्ति तो बगैर विआह तो पहला शादीशुदा जीवन दौरान। तो दूसरा है गैर कुदरती संबंध समलिंगी सैक्स ऊड़ा मर्द मर्द नाल ऐड़ा औरत औरत नाल। तो दूसरा है औरतों नाल गैर कुदरती रस्तियां राही सैक्स संबंध। तीसरा जानवरों नाल सैक्स संबंध। तो चौथा निर्जीव वस्तुआं जां डम्मियां नाल संबंध। सैक्स संबंधी विचलित विहार के कारण की हो सकते हैं? क्यों आदमी समाजिक प्राणी के रुतबे विचरदा होया गैर कुदरती हरकतां करदा है? सब तो वड्डा ते अहम सवाल यह है। कुछ कारणों वल साडी नज़र जाती है। पहला, ये ठीक मान लीए कि सैक्स जरूरत है तो आदमी इस बगैर नहीं रह सकता, पर तो बगैर मरदा भी नहीं। तो आदमी ने समाज में इनू सुचारू रूप से प्रवानगी दी है। सैक्स एक शरीरक ते मानसिक स्थिति का सुमेल है। विआह प्रणाली विच वी हाण दा साथ लभण बारे गल है। अपनी मनपसंद दा जिस च सिर्फ समाजिक रुतबा ही काफ़ी नहीं सगों उम्र की काफ़ी महत्ता है। इसलिए जदों किसी नू हाण नहीं मिलता तो अपने तो सैक्स प्रति ना खुश रहिंदा होया अपने हाण लई भटकदा है। अपनी संतुष्टि नूं मानता प्राप्ति तो बगैर होर थावां तो लभदा है। उहदे दफ्तर दे साथी जां होर घेरा हो सकदा है जां विश्वाविरती हो सकदी है। दूसरा, हाण होण दे बावजूद होर भी कई तरह के घरेलू झगड़िया कारण मर्द औरत इक्को छत थले रहिंदे हन, शरीरक तौर पर अड रहिंदे है। इस तरह अजकल दे पूंजीवादी मशीनी युग में लोग अपने काम की भाल में एक थान तो दूजी थान पर जाते हैं। हर किसी लिए संभव नहीं होंदा कि वह परिवार को नाल रख सके। परिवारक विछोड़ा भी अजिही स्थिति है जो कि नशे ते सैक्स वाल मनुख नू लारू रुझान वाल लै जांदा है। तीसरा, सैक्स नू लुकवें विषय वजों जाणिया जाण करके भी सैक्स प्रति जग्यासू प्रवृत्ति ते तजर्बे की भावना रहिंदी है। खास करके नौजवानों विच ते ओह वी जदों घरों बाहर कॉलेज जां यूनिवर्सिटी पढ़न गए होण जां किसी टूर ते गए होण। चौथा, इसे तरह ही अंतरराष्ट्रीय सांझ करके वख वख देशां दीआं सभ्याचारक सांझां दे नेड़े आउण करके भी चंगे माड़े हर तरह के सभ्याचार नूं अपनाउण नाल सैक्स प्रति नवां रुझान देखण नूं मिलदा है। इस अंतरराष्ट्रीय सांझ विच पूंजीपति देशां दा एक मिथिया होया कारज भी हो सकदा है। ते पंजवां, सब तो अहम गल जो है वो ये कि आप जानते हैं कि मनुख की मुख्य पहचान
ਉਹਦੀ ਸਿਰਜਣਾ ਸ਼ਕਤੀ ਵਿੱਚ ਹੈ। ਮਾਰਕਸ ਦੇ ਐਲੀਨੇਸ਼ਨ ਸਿਧਾਂਤ ਮੁਤਾਬਕ ਜਦੋਂ ਆਪਣੀ ਪਛਾਣ ਸਿਰਜਣਾ ਵਿੱਚੋਂ ਨਹੀਂ ਲੱਭ ਸਕਦਾ ਤਾਂ ਆਪਣੇ ਆਪ ਤੋਂ ਅਜਨਬੀ ਹੋ ਜਾਂਦਾ ਅਤੇ ਉਹ ਸਾਰੂ ਪ੍ਰਵਿਰਤੀਆਂ ਵਿੱਚੋਂ ਸੰਤੁਸ਼ਟੀ ਨਾ ਹਾਸਲ ਕਰਦਾ ਹੋਇਆ ਢਾਊ ਪ੍ਰਵਿਰਤੀਆਂ ਵੱਲ ਤੁਰ ਪੈਂਦਾ ਹੈ, ਜਾਂ ਕਹਿ ਲਓ ਕਿ ਉਹ ਜਾਨਵਰਾਂ ਦੀਆਂ ਮੂਲ ਪ੍ਰਵਿਰਤੀਆਂ 'ਚ ਰੁਚਿਤ ਹੋ ਜਾਂਦਾ। ਖਾਣਾ ਪੀਣਾ ਸੈਕਸ ਆਦਿ ਨੂੰ ਹੀ ਜ਼ਿੰਦਗੀ ਦਾ ਮੁੱਖ ਮਕਸਦ ਸਮਝਣ ਲੱਗ ਪੈਂਦਾ। ਸੈਕਸ ਦੇ ਵਿਕ੍ਰਿਤ ਰੂਪ ਇਸੇ ਦਾ ਹੀ ਨਤੀਜਾ ਹਨ। ਹੁਣ ਇਹ ਦੇਖੀਏ ਕਿ ਇਸ ਤਰ੍ਹਾਂ ਦੇ ਸੈਕਸ ਵਤੀਰੇ ਪ੍ਰਤੀ ਹੱਲਾਸ਼ੇਰੀ ਵੀ ਦਿੱਤੀ ਜਾਂਦੀ ਹੈ। ਪੋਰਨੋਗ੍ਰਾਫੀ ਮਤਲਬ ਨੰਗੀਆਂ ਤਸਵੀਰਾਂ ਦੀਆਂ ਪੁਸਤਕਾਂ, ਲੱਚਰ ਸਾਹਿਤ ਜਾਂ ਅਸ਼ਲੀਲ ਰਚਨਾਵਾਂ ਵਾਲੀਆਂ ਪੁਸਤਕਾਂ, ਬਲਿਊ ਫਿਲਮਾਂ, ਸੈਕਸ ਦੀ ਪੂਰਤੀ ਲਈ ਨਿਰਜੀਵ ਵਸਤੂਆਂ, ਔਰਤਾਂ ਅਤੇ ਮਰਦਾਂ ਦੀਆਂ ਡੰਮੀਆਂ ਦੀ ਵਿਕਰੀ ਆਦਿ ਸ਼ਰੇਆਮ ਜਾਂ ਲੁਕਵੇਂ ਰੂਪ 'ਚ ਹੋਣ ਦਾ ਮਤਲਬ ਹੈ ਕਿ ਸਮਾਜ ਦੀ ਇੱਕ ਜਮਾਤ ਲੋਕਾਂ ਨੂੰ ਸੈਕਸ ਦੇ ਨਸ਼ੇ 'ਚ ਡੁਬਾ ਕੇ ਰੱਖਣਾ ਚਾਹੁੰਦੀ ਹੈ ਤਾਂ ਜੋ ਉਹਨਾਂ ਦੀ ਸਰਦਾਰੀ ਕਾਇਮ ਰਹਿ ਸਕੇ। ਸਾਰੀ ਗੱਲ ਦਾ ਸਿੱਟਾ ਕੱਢੀਏ ਤਾਂ ਸਪਸ਼ਟ ਹੈ ਕਿ ਸੈਕਸ ਵਿੱਚ ਸਰੀਰਕ ਅਤੇ ਮਾਨਸਿਕ ਲੋੜ ਹੈ। ਉਸ ਲੋੜ ਨੂੰ ਪੂਰਾ ਕਰਨ ਲਈ ਸਮਾਜਿਕ ਸੰਸਥਾ ਹੈ, ਨਿਯਮਬੱਧ ਪ੍ਰਣਾਲੀ ਹੈ, ਕਿੰਤੂ ਇਸ ਗੱਲ 'ਤੇ ਹੈ ਕਿ ਕੀ ਨਿਯਮ ਠੀਕ ਹਨ ਜਾਂ ਠੀਕ ਬਣਾਏ ਹੋਣ ਦੇ ਬਾਵਜੂਦ ਉਹਨਾਂ ਦੀ ਪਾਲਣਾ ਠੀਕ ਹੋ ਰਹੀ ਹੈ। ਪਰਿਵਾਰ ਉਹ ਇਕਾਈ ਹੈ ਜਿਹਦਾ ਆਧਾਰ ਸੈਕਸ ਹੈ, ਕਿ ਉਸ ਮੂਲ ਆਧਾਰ ਨੂੰ ਅੱਖੋਂ ਉਲੇ ਤਾਂ ਨਹੀਂ ਕੀਤਾ ਗਿਆ। ਵੇਸ਼ਵਾਵਿਰਤੀ ਜਾਂ ਗੁੱਡ ਟਾਈਮ ਗਰਲਸ ਕੋਈ ਜਵਾਬ ਨਹੀਂ ਹੈ। ਦਰਅਸਲ ਇਹ ਆਪਣੇ ਆਪ 'ਚ ਇੱਕ ਸਮਾਜਿਕ ਰੋਗ ਹੈ। ਕੌਣ ਇਸ ਤਰ੍ਹਾਂ ਦੀ ਜ਼ਿੰਦਗੀ ਗੁਜ਼ਾਰਨਾ ਚਾਹੇਗਾ? ਪਰਿਵਾਰ ਦੀ ਹੋਂਦ ਦਾ ਇੱਕ ਕਾਰਨ ਇਹ ਵੀ ਦੱਸਿਆ ਜਾਂਦਾ ਕਿ ਇੱਕ ਵਾਰੀ ਔਰਤ ਨੇ ਕਿਸੇ ਮਰਦ ਨੂੰ ਕਿਹਾ, ਤੂੰ ਮੈਨੂੰ ਹੋਰ ਮਰਦਾਂ ਤੋਂ ਬਚਾ, ਮੈਂ ਸਾਰੀ ਉਮਰ ਤੇਰੇ ਨਾਲ ਰਹਾਂਗੀ, ਤੇਰੀ ਗੱਲ ਮੰਨਾਂਗੀ, ਪਰ ਸਿਰਫ ਤੂੰ ਹੀ ਮੈਨੂੰ ਹੱਥ ਲਾ ਸਕੇਗਾ। ਕਹਿੰਦੇ ਨੇ ਉਸ ਸਮਝੌਤੇ ਤੋਂ ਹੀ ਪਰਿਵਾਰ ਦੀ ਸ਼ੁਰੂਆਤ ਹੋਈ। ਫਿਰ ਕੋਈ ਔਰਤ ਕਿਉਂ ਉਹ ਸੰਤਾਪ ਭੁਗਤੇਗੀ? ਇਹ ਵੀ ਪੂੰਜੀਵਾਦੀ ਮਸ਼ੀਨੀ ਯੁੱਗ ਲੋਕਾਂ ਦੇ ਆਪਣੇ ਪਰਿਵਾਰਾਂ ਪਿੰਡਾਂ ਤੋਂ ਟੁੱਟ ਆਦਿ ਅਤੇ ਸਰਮਾਏਦਾਰੀ ਦੀ ਆਪਣੀ ਜ਼ਰੂਰਤ ਦਾ ਨਤੀਜਾ ਹੈ। ਸੈਕਸ ਦੀ ਭਟਕਣ ਮਾਨਸਿਕ ਤਣਾਓ ਕਾਰਨ ਹੈ ਅਤੇ ਮਾਨਸਿਕ ਤਣਾਓ ਵੀ ਪੈਦਾ ਕਰਦੀ ਹੈ। ਪਰ ਇਹਦੇ ਨਾਲ ਇੱਕ ਹੋਰ ਅਹਿਮ ਪਹਿਲੂ ਇਹ ਵੀ ਹੈ ਕਿ ਇਸ ਨਾਲ ਕਈ ਤਰ੍ਹਾਂ ਦੇ ਸਰੀਰਕ ਰੋਗ ਵੀ ਜੁੜੇ ਹਨ। ਸੀਫਲਿਸ ਅਤੇ ਗਨੋਰੀਆ ਵੀ ਖਤਰਨਾਕ ਰੋਗ ਹਨ, ਪਰ ਇਲਾਜ ਹੋ ਸਕਦਾ ਹੈ। ਪਰ ਪਿਛਲੇ ਦਹਾਕੇ ਤੋਂ ਏਡਜ਼ ਵਰਗੀ ਲਾਇਲਾਜ ਬਿਮਾਰੀ ਵੀ ਸੈਕਸ ਨਾਲ ਜੁੜੀ ਹੋਈ ਹੈ। ਇਹ ਠੀਕ ਹੈ ਕਿ ਔਰਤ ਮਰਦ ਦੇ ਮਿਲਣ ਨਾਲ ਵੀ ਇਹ ਹੋ ਜਾਂਦੀ ਹੈ, ਇਹਦਾ ਪਿਛੋਕੜ ਭਾਵੇਂ ਪੂਰੀ ਤਰ੍ਹਾਂ ਸਾਹਮਣੇ ਆਇਆ ਨਹੀਂ, ਪਰ ਇਸ ਗੱਲ ਦੀ ਪੂਰੀ ਆਸ ਰੱਖੀ ਜਾ ਸਕਦੀ ਹੈ ਕਿ ਮਨੁੱਖ ਦੇ ਗੈਰ ਕੁਦਰਤੀ ਸੈਕਸ ਵਤੀਰੇ ਵਿੱਚ ਜਿਵੇਂ ਮਰਦ ਪਸ਼ੂਆਂ ਆਦਿ ਨਾਲ ਸੈਕਸ ਆਦਿ ਤੋਂ ਵੀ ਇਹ ਬਿਮਾਰੀ ਸਾਡੇ ਸਮਾਜ 'ਚ ਪਹੁੰਚੀ ਹੋਵੇ। ਗੱਲ ਅੰਤ 'ਚ ਫਿਰ ਉਹੀ ਹੈ, ਮਨੁੱਖ ਨੇ ਆਪਣਾ ਸਮਾਜ ਆਪ ਸਿਰਜਿਆ, ਇਸ ਦੁਨੀਆ ਨੂੰ ਉਹਨੇ ਆਪ ਸਜਾਇਆ ਸੰਵਾਰਿਆ, ਹਾਲਾਂ ਵੀ ਉਹ ਅਗਾਂਹ ਹੀ ਵਧੀ ਜਾ ਰਿਹਾ। ਪਰ ਇਹ ਵਿਕ੍ਰਿਤ ਰੂਪ ਕਿਉਂ? ਇਹ ਗੱਲ ਪੱਕੀ ਹੈ ਕਿ ਜੋ ਵੀ ਮਨੁੱਖ ਸਿਰਜਦਾ ਉਹਨੂੰ ਟੁੱਟਦਾ ਭੱਜਦਾ ਨਹੀਂ ਵੇਖ ਸਕਦਾ। ਸਪਸ਼ਟ ਹੈ ਸਮਾਜ ਦਾ ਇੱਕ ਹਿੱਸਾ ਹੈ ਜੋ ਇਹ ਸਮਝਦਾ ਹੈ ਕਿ ਉਹਨਾਂ ਦਾ ਇਸ ਦੁਨੀਆ 'ਚ ਕੁਝ ਨਹੀਂ, ਉਹਨਾਂ ਨੂੰ ਨਾਲ ਰਲਾਉਣ ਦੀ ਲੋੜ ਹੈ, ਉਹਨਾਂ ਨੂੰ ਮਨੁੱਖ ਦੀ ਅਥਾਹ ਸ਼ਕਤੀ ਨਾਲ ਪਰਿਚੇ ਕਰਵਾਉਣ ਦੀ ਜ਼ਰੂਰਤ ਹੈ ਤਾਂ ਜੋ ਉਹਨਾਂ ਨੂੰ ਸਭ ਕੁਝ ਆਪਣਾ ਆਪਣਾ ਲੱਗੇ। ਅਖੀਰਲਾ ਲੇਖ ਹੈ ਮਨ ਮਾਹੌਲ ਮਨੋਰੋਗ। ਮਨੁੱਖ ਦੀ ਵਿਲੱਖਣਤਾ ਹੈ ਮਨ। ਮਨੁੱਖ ਨੇ ਵੱਖਰੇ ਤੌਰ 'ਤੇ ਸਿਰਜਿਆ ਹੈ ਸਮਾਜਿਕ ਮਾਹੌਲ। ਮਨੁੱਖ ਹੀ ਸਿਰਫ ਹੁੰਦਾ ਹੈ ਮਨੋਰੋਗਾਂ ਦਾ ਸ਼ਿਕਾਰ। ਮਨ ਮਨੁੱਖੀ ਸਰੀਰ 'ਚ ਕਿੱਥੇ ਹੁੰਦਾ ਹੈ ਇਸ ਬਾਰੇ ਕੋਈ ਪੱਕਾ ਨਹੀਂ ਪਤਾ। ਮਨ ਦੀ ਮਨ ਘੜਤ ਤਸਵੀਰ ਨਾਲ ਮਿਲਦੇ ਜੁਲਦੇ ਕੁਝ ਅੰਸ਼ ਦਿਮਾਗ 'ਚ ਭਾਲੇ ਜਾ ਸਕਦੇ ਹੈ, ਪਰ ਦਿਮਾਗ ਅਤੇ ਮਨ ਇੱਕ ਨਹੀਂ ਹਨ। ਦਿਮਾਗ ਜਾਨਵਰਾਂ ਵਿੱਚ ਵੀ ਹੁੰਦਾ ਪਰ ਮਨ ਨਹੀਂ ਹੁੰਦਾ। ਮਨ ਦੀ ਹੋਂਦ ਸ਼ਾਇਦ ਸਮਾਜਿਕ ਮਾਹੌਲ ਦੇ ਵਿਕਾਸ ਨਾਲ ਜੁੜਦੀ ਗੱਲ ਹੈ ਜੋ ਕਿ ਮਨੁੱਖ ਦਾ ਨਵੇਕਲਾਪਨ ਹੈ। ਜਾਨਵਰ ਵੀ ਮਿਲ ਕੇ ਰਹਿੰਦੇ ਹੈ ਸਿਰਫ ਝੁੰਡ ਬਣਾ ਕੇ, ਉਹਨਾਂ ਵਿੱਚ ਮਾਨਸਿਕ ਪੱਧਰ 'ਤੇ ਆਪਸੀ ਕੋਈ ਸਮਝ ਨਹੀਂ ਹੁੰਦੀ। ਪਰ ਜਿਸ ਤਰ੍ਹਾਂ ਸਮਾਜਿਕ ਵਾਤਾਵਰਨ ਮਨੁੱਖ ਨੇ ਸਿਰਜਿਆ ਉਹ ਜਾਨਵਰਾਂ ਵਿੱਚ ਬਹੁਤ ਹੀ ਮੁੱਢਲੀ ਅਵਸਥਾ ਵਾਲਾ ਹੈ, ਸਿਰਫ ਰੂੜੀ ਮਾਤਰ। ਸਮਾਜਿਕ ਮਾਹੌਲ ਦੀ ਸਿਰਜਣਾ ਵਿੱਚ ਜੇ ਜੋ ਪ੍ਰਮੁੱਖ ਗੱਲ ਹੈ ਉਹ ਹੈ ਬੋਲੀ, ਬੋਲੀ ਦੀ, ਭਾਸ਼ਾ ਦੀ। ਇਹੀ ਇੱਕ ਵਿਸ਼ੇਸ਼ਤਾ ਜਿਸ ਨਾਲ ਮਨੁੱਖ ਆਪਣੇ ਜੀਵਨ ਵਿੱਚ ਜਿਸ ਇੱਕ ਹੱਦ ਤੱਕ ਵਿਕਾਸ ਕਰ ਲੈਂਦਾ ਉਹਦੀ ਅਗਲੀ ਪੀੜ੍ਹੀ ਉਹ ਤੋਂ ਅੱਗੇ ਤੁਰਦੀ ਹੈ। ਮਨੁੱਖ ਜਾਤੀ ਵਿੱਚ ਹਰ ਵਾਰ ਨਵੇਂ ਸਿਰਿਓਂ ਗੱਲ ਨੂੰ ਸ਼ੁਰੂ ਕਰਨ ਦੀ ਲੋੜ ਨਹੀਂ ਪੈਂਦੀ। ਜਾਨਵਰਾਂ ਕੋਲ ਜੇ ਹੁਨਰ ਵੀ ਹੈ ਤਾਂ ਆਪਣੇ ਬੱਚਿਆਂ ਨੂੰ ਨਹੀਂ ਸਿਖਾ ਸਕਦੇ, ਇਹ ਉਹਨਾਂ ਦੇ ਅੰਦਰ ਕੁਦਰਤੀ ਹੈ। ਜਾਨਵਰਾਂ ਦੇ ਬੱਚੇ ਵੀ ਉਸ ਕੁਦਰਤੀ ਹੁਨਰ ਨਾਲ ਹੀ ਪੈਦਾ ਹੁੰਦੇ ਹਨ।
ਇਸੇ ਲਈ ਮਨ ਅਤੇ ਮਾਹੌਲ ਦਾ ਆਪਸੀ ਰਿਸ਼ਤਾ ਹੈ। ਮਨ ਸਾਫ਼ ਹੈ, ਸਪੱਸ਼ਟ ਹੈ, ਗੁੰਝਲਦਾਰ ਹੈ, ਪੇਚੀਦਾ ਹੈ, ਇਹ ਸਭ ਉਹਦੇ ਮਾਹੌਲ ਦੀ ਦੇਣ ਹਨ। ਮਨ ਪੈਦਾ ਹੁੰਦਾ, ਵਿਕਾਸ ਕਰਦਾ, ਵੱਡਾ ਹੁੰਦਾ, ਮਨ ਨੂੰ ਸੱਟ ਲੱਗਦੀ ਹੈ, ਮਨ ਬਿਮਾਰ ਹੁੰਦਾ, ਇਹ ਸਾਰੇ ਪੜਾਅ ਜਾਂ ਸਥਿਤੀਆਂ ਮਨ ਨਾਲ ਵਾਪਰਦੀਆਂ ਹਨ। ਮਨ ਹੈ ਤਾਂ ਮਨੋਰੋਗ ਹਨ। ਇੱਥੇ ਬਹਿਸ ਕਰਨ ਦੀ ਲੋੜ ਨਹੀਂ ਕਿ ਮਨੋਰੋਗ ਲਈ ਜ਼ਿੰਮੇਵਾਰੀ ਮਾਹੌਲ ਦੀ ਹੈ। ਜੇ ਸਮਾਜ ਨੂੰ ਮਨੋਰੋਗਾਂ ਤੋਂ ਮੁਕਤ ਕਰਨਾ ਹੈ ਤਾਂ ਮਾਹੌਲ ਦੀ ਸਿਹਤਮੰਦ ਉਸਾਰੀ ਦੀ ਲੋੜ ਹੈ। ਇੱਕ ਜਾਇਜ਼ੇ ਮੁਤਾਬਕ 21ਵੀਂ ਸਦੀ ਦੀਆਂ ਬਿਮਾਰੀਆਂ ਦੀ ਸੂਚੀ ਵਿੱਚ ਮਾਨਸਿਕ ਰੋਗ ਪਹਿਲੇ ਨੰਬਰ 'ਤੇ ਹੋਣਗੇ। ਅੱਜ ਜਦੋਂ ਕਿ ਦਿਲ ਦੀਆਂ ਬਿਮਾਰੀਆਂ ਦਾ ਪਹਿਲਾ ਨੰਬਰ ਹੈ, ਕਿਸੇ ਵੇਲੇ 50 ਕੁ ਸਾਲ ਪਹਿਲਾਂ ਛੂਤ ਦੀਆਂ ਬਿਮਾਰੀਆਂ ਦਾ ਪਹਿਲਾ ਨੰਬਰ ਸੀ। ਛੂਤ ਦੀਆਂ ਬਿਮਾਰੀਆਂ ਲਈ ਸਾਡਾ ਗੰਦਾ ਵਾਤਾਵਰਨ ਜ਼ਿੰਮੇਵਾਰ ਸੀ। ਅਸੀਂ ਸਾਫ਼ ਪਾਣੀ ਵੱਲ ਧਿਆਨ ਕੇਂਦਰਿਤ ਕੀਤਾ, ਕੂੜ ਕਬਾੜ ਨੂੰ ਸਹੀ ਤਰੀਕੇ ਨਾਲ ਬਿੱਲੇ ਲਾਉਣ ਦੇ ਢੰਗ ਲੱਭੇ, ਮਾਹੌਲ ਠੀਕ ਹੋ ਗਿਆ, ਬਿਮਾਰੀਆਂ ਖਤਮ ਹੋ ਗਈਆਂ, ਕਿਤੇ ਘੱਟ ਗਈਆਂ। ਖੁਸ਼ਹਾਲੀ ਦਾ ਦੌਰ ਆਇਆ, ਚੰਗੇ ਖਾਣ ਪੀਣ ਦਾ, ਆਰਾਮ ਪ੍ਰਸਤੀ ਦਾ ਦੌਰ ਸੀ, ਤਾਂ ਦਿਲ ਦੀਆਂ ਬਿਮਾਰੀਆਂ ਆਈਆਂ। ਸਮਝ ਆ ਗਈ ਕਿ ਦਿਲ ਨੂੰ ਧੜਕਦਾ ਰੱਖਣ ਲਈ ਥਾਣਿਆਂ ਵਿੱਚ ਤਬਦੀਲੀ ਅਤੇ ਸਰੀਰਕ ਨਿਠੱਲੇਪਣ ਨੂੰ ਦਰੁਸਤ ਕਰਨਾ ਜ਼ਰੂਰੀ ਹੈ। ਹੁਣ ਮਾਨਸਿਕ ਰੋਗਾਂ ਦਾ ਦੌਰ ਸ਼ੁਰੂ ਹੋ ਰਿਹਾ ਹੈ। ਕਾਰਨਾਂ ਦੀ ਤਲਾਸ਼ ਆਪਾਂ ਵਿਸਥਾਰ 'ਚ ਕੀਤੀ ਹੈ। ਮਾਨਸਿਕ ਰੋਗਾਂ ਦੇ ਕਾਰਨਾਂ ਨੂੰ ਸਮਝਦੇ ਹੋਏ ਕੇਂਦਰੀ ਸ਼ਬਦ ਬਾਰ ਬਾਰ ਜੋ ਪ੍ਰਯੋਗ ਹੋਇਆ, ਆਪਣੇ ਆਲੇ ਦੁਆਲੇ ਤੋਂ ਟੁੱਟ ਜਾਣਾ, ਬੇਮੁੱਖ ਹੋ ਜਾਣਾ। ਕਹਿਣ ਦਾ ਅਰਥ ਹੈ, ਜ਼ਿੰਦਗੀ ਜਿਉਣ ਦੇ ਢੰਗ 'ਚ ਆਈ ਤਬਦੀਲੀ ਵਿੱਚ ਕਿਤੇ ਖੋਟ ਹੈ। ਚਾਹੇ ਇਹ ਸੁਚੇਤ ਆਈ ਹੈ ਜਾਂ ਅਚੇਤ, ਮਨੋਵਿਗਿਆਨੀ ਫਰਾਇਡ ਦਾ ਮਤ ਹੈ ਕਿ ਅਚੇਤ ਮਨ 7/8 ਹਿੱਸਾ ਹੁੰਦਾ ਹੈ ਅਤੇ ਸੁਚੇਤ ਮਨ 1/8। ਅਚੇਤ ਮਨ 'ਚ ਹੋ ਰਹੀਆਂ ਕਿਰਿਆਵਾਂ ਦੀ ਭਿਣਕ ਮਨੁੱਖ ਨੂੰ ਨਹੀਂ ਪੈਂਦੀ। ਫਰਾਇਡ ਦਾ ਮੰਨਣਾ ਹੈ ਕਿ ਸਾਡੀ ਜ਼ਿੰਦਗੀ ਨੂੰ ਗਤੀਸ਼ੀਲ ਰੱਖਣ 'ਚ ਮੁੱਖ ਹੱਥ ਅਚੇਤ ਮਨ ਦਾ ਹੁੰਦਾ ਹੈ। ਇਸ ਹਿੱਸੇ 'ਚ ਛੁਪੀਆਂ ਵਿਰੋਧੀ ਤਰੰਗਾਂ, ਮਨੋਵੇਗ ਪ੍ਰੇਰਨਾਵਾਂ ਅਤੇ ਅਪੂਰਨ ਖਾਹਿਸ਼ਾਂ ਵਿੱਚ ਕਸ਼ਮਕਸ਼ ਰਹਿੰਦੀ ਹੈ, ਜੋ ਕਿ ਮਨੋਰੋਗ 'ਚ ਬਦਲ ਜਾਂਦੀ ਹੈ। ਅਚੇਤ ਮਨ 'ਚ ਦਰਜ ਮਨੋਵੇਗ ਅਤੇ ਅਪੂਰਨ ਖਾਹਿਸ਼ਾਂ ਦਾ ਪ੍ਰਵੇਸ਼ ਵੀ ਤਾਂ ਸਾਡੇ ਸਮਾਜਿਕ ਮਾਹੌਲ, ਸਾਡੇ ਪਾਲਣ ਪੋਸ਼ਣ ਅਤੇ ਸਾਡੇ ਸਮਾਜ ਵਿੱਚ ਵਾਪਰਦੇ ਰੀਤੀ ਰਿਵਾਜ਼ਾਂ ਅਤੇ ਕਦਰਾਂ ਕੀਮਤਾਂ ਕਾਰਨ ਹੀ ਹੁੰਦਾ ਹੈ। ਮਾਰਕਸ ਵੀ ਸਾਰੀ ਗੱਲ ਦਾ ਕੇਂਦਰ ਐਲੀਨੇਸ਼ਨ ਨੂੰ ਮੰਨਦਾ ਹੈ। ਹਰ ਵਕਤ ਮਨੁੱਖ ਨਾਲ ਧੱਕਾ ਧੋਖਾ ਹੋ ਰਿਹਾ, ਕੁਛ ਨਾ ਕੁਛ ਵਾਪਰ ਰਿਹਾ ਹੈ, ਜੇ ਜੋ ਮਨ ਵਿੱਚ ਰਿੱਝਦਾ ਰਹਿੰਦਾ ਹੈ, ਮਾਨਸਿਕ ਰੋਗ ਬਣ ਜਾਂਦਾ ਹੈ। ਮਨੁੱਖ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਅਨੇਕਾਂ ਹਨ। ਹੁਣ ਜਦੋਂ ਮਨੁੱਖ 21ਵੀਂ ਸਦੀ 'ਚ ਇਹਨਾਂ ਪ੍ਰਾਪਤੀਆਂ ਨਾਲ ਦਾਖਲ ਹੋਏਗਾ, ਉੱਥੇ ਉਦਾਸੀ ਰੋਗ ਸਾਰੇ ਰੋਗਾਂ 'ਚ ਪਹਿਲੇ ਨੰਬਰ 'ਤੇ ਹੋਏਗਾ। ਪ੍ਰਾਪਤੀਆਂ ਅਤੇ ਉਦਾਸੀ ਦਾ ਆਪਸ 'ਚ ਕੀ ਸੰਬੰਧ ਹੈ? ਜੇ ਤੋਂ ਇਹ ਸਿੱਟਾ ਨਿਕਲਦਾ ਕਿ ਮਨੁੱਖ ਨੇ ਜੋ ਪ੍ਰਾਪਤ ਕੀਤਾ, ਜੋ ਸੁੱਖ ਸੁਵਿਧਾਵਾਂ ਮਨੁੱਖ ਨੇ ਆਪਣੇ ਆਲੇ ਦੁਆਲੇ ਸਮੇਟੀਆਂ ਹਨ, ਉਸ ਸਥਿਤੀ ਮਨ ਨੂੰ ਸੰਤੁਸ਼ਟ ਨਹੀਂ ਕਰ ਰਹੀ। ਕਿਤੇ ਨਾ ਕਿਤੇ ਉਹ ਮਨੁੱਖੀ ਮਨ ਨੂੰ ਨਿਰਾਸ਼ਾ ਦੇ ਹਨੇਰੇ 'ਚ ਧੱਕ ਰਹੀਆਂ ਹਨ। ਦਰਅਸਲ ਸਹੀ ਵੀ ਹੈ, ਸ਼ੋਸ਼ਣ ਕਰਨਾ ਮਨੁੱਖ ਨਹੀਂ ਸਿੱਖਿਆ, ਇਹ ਵੀ ਉਹਦਾ ਵੱਖਰਾ ਗੁਣ ਹੈ, ਪਰ ਇਹ ਉਹਦਾ ਮੂਲ ਸੁਭਾਅ ਨਹੀਂ ਹੈ। ਸ਼ੋਸ਼ਣ ਕਰਦਾ ਹੋਇਆ ਮਨੁੱਖ ਮਨ ਦੇ ਕਿਸੇ ਅਚੇਤ ਕੋਨੇ 'ਚ ਪਛਤਾ ਵੀ ਰਿਹਾ ਹੁੰਦਾ। ਇਸੇ ਲਈ ਉਮਰ ਦੇ ਆਖਰੀ ਵਰ੍ਹਿਆਂ 'ਚ ਹਰ ਮਨੁੱਖ ਹਰ ਤਰ੍ਹਾਂ ਦੇ ਘ੍ਰਿਣਿਤ ਕਾਰਜ ਨੂੰ ਤਿਆਗ ਦਿੰਦਾ। ਮਨੁੱਖੀ ਵਿਕਾਸ ਵਿੱਚ ਦਿਮਾਗ ਦੀ ਬਣਤਰ ਵਿੱਚ ਜਿਸ ਤਰ੍ਹਾਂ ਵਿਕਾਸ ਹੋਇਆ, ਉਹ ਦਰਸਾਉਂਦਾ ਹੈ ਕਿ ਮਨੁੱਖ ਨੇ ਅਕਲਮੰਦੀ ਅਤੇ ਵਿਵੇਕਸ਼ੀਲਤਾ ਦਾ ਸਹਾਰਾ ਲੈ ਕੇ ਸਮਾਜ ਦਾ ਵਿਕਾਸ ਕੀਤਾ। ਸਮਾਜ ਦਾ ਵਿਕਾਸ ਕਰਦਿਆਂ ਹੀ ਉਹਦਾ ਆਪਣਾ ਦਿਮਾਗ ਵਿਕਸਿਤ ਹੋਇਆ ਹੈ। ਇਸ ਲਈ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸੰਸਾਰ ਸਭ ਲਈ ਅਮਨ ਦੀ ਥਾਂ ਬਣ ਸਕਦਾ ਹੈ। ਕੁਦਰਤ ਦੇ ਸਾਧਨਾਂ ਅਤੇ ਸਰਮਾਏ ਦਾ ਜਾਇਜ਼ਾ ਲਿਆ ਜਾਏ ਤਾਂ ਦੁਨੀਆ ਦੇ ਲੋਕ ਆਰਾਮ ਅਤੇ ਚੈਨ ਨਾਲ ਜ਼ਿੰਦਗੀ ਬਿਤਾ ਸਕਦੇ ਹਨ। ਵਿਗਿਆਨਕ ਤੱਥਾਂ ਦੀ ਗੱਲ ਹੈ ਕਿ ਅੱਜ ਮਨੁੱਖ ਜਾਤੀ ਕੋਲ ਇੰਨਾ ਸਰਮਾਇਆ ਕਿ ਸਿਰਫ ਅੱਧੇ ਲੋਕ ਹੀ ਕੰਮ ਕਰਨ ਤਾਂ ਵੀ ਸਾਰੇ ਲੋਕ ਐਸ਼ ਦੀ ਜ਼ਿੰਦਗੀ ਜੀ ਸਕਦੇ ਹਨ। ਸਭ ਨੂੰ ਦੋ ਡੰਗ ਦੀ ਰੋਟੀ ਮਿਲਣ ਦੀ ਤਾਂ ਕੋਈ ਸਮੱਸਿਆ ਹੀ ਨਹੀਂ। ਇਸ ਤੱਥ ਨੂੰ ਇੱਕ ਹੋਰ ਸੱਚਾਈ ਦੇ ਮੱਦੇਨਜ਼ਰ ਦੇਖਣ ਦੀ ਲੋੜ ਹੈ। ਖੁਰਾਕ ਦੀ ਘਾਟ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਕੁਪੋਸ਼ਣ ਜਾਨਵਰਾਂ ਵਿੱਚ ਨਹੀਂ ਹੁੰਦੀਆਂ। ਇਹ ਘਾਟ ਸਿਰਫ ਮਨੁੱਖ ਜਾਤ ਜਾਂ ਸਿਰਫ ਉਹਨਾਂ ਜਾਨਵਰਾਂ 'ਚ ਹੀ ਮਿਲਦੀ ਹੈ ਜੋ ਮਨੁੱਖ ਦੇ ਕੋਲ ਪਾਲਤੂ ਹੁੰਦੇ ਹੈ। ਇਸ ਤੱਥ ਨੂੰ ਹੋਰ ਗੌਰ ਨਾਲ ਦੇਖੀਏ ਤਾਂ ਇੱਕ ਸਮਾਜਿਕ ਪਹਿਲੂ ਉਜਾਗਰ ਹੋਏਗਾ ਕਿ ਮਨੁੱਖ ਹੀ ਖੁਰਾਕ ਦੇ ਭੰਡਾਰ ਜਮ੍ਹਾਂ ਕਰਕੇ ਰੱਖਦਾ, ਮਨੁੱਖ ਲੋੜ ਤੋਂ ਵੱਧ ਖਾਂਦਾ ਅਤੇ ਖੁਰਾਕ ਦੀ ਬਰਬਾਦੀ ਵੀ ਕਰਦਾ। ਭਵਿੱਖ ਲਈ ਫਿਕਰਮੰਦ ਹੋਣਾ ਕੋਈ ਮਾੜੀ ਗੱਲ ਨਹੀਂ, ਜਾਨਵਰ ਵੀ ਭਵਿੱਖ ਲਈ ਜਮ੍ਹਾਂ ਕਰਦੇ ਹਨ, ਪਰ ਇਸ ਲਈ ਜਮ੍ਹਾਂ ਕਰਨਾ ਕਿ ਮੁਨਾਫਾ ਕਮਾਉਣਾ, ਇਸ ਲਈ ਗੋਦਾਮ ਭਰਨੇ ਕਿ ਕੋਈ ਤਰਲੇ ਕੱਢੇ ਭੁੱਖ ਨਾਲ ਤੜਫੇ, ਇਹ ਸਿਰਫ ਮਨੁੱਖ ਦੇ ਹੀ ਹਿੱਸੇ ਆਇਆ। ਮਨੁੱਖ ਹੀ ਮਨੁੱਖ ਨੂੰ ਔਖਾ ਕਰਦਾ। ਮਨੁੱਖ ਨੇ ਕੁਦਰਤ ਤੋਂ ਬਹੁਤ ਕੁਝ ਸਿੱਖਿਆ। ਇਹ ਗੱਲ ਵੀ ਸਿੱਖਣ ਦੀ ਲੋੜ ਹੈ ਕਿ ਜਿਸ ਨੂੰ ਜਿੰਨੀ ਲੋੜ ਹੈ ਉਸ ਕੁਦਰਤ ਵਿੱਚੋਂ ਉਹਨਾਂ ਕੁਝ ਲੈਣ ਦਾ ਹੱਕਦਾਰ ਹੋਵੇ। ਚੰਗੇ ਬੁਰੇ
ਸ਼ੋਸ਼ਿਤ ਅਤੇ ਸ਼ੋਸ਼ਣ ਕਰਨ ਵਾਲੇ ਦੋ ਵਰਗ ਸਮਾਜ ਵਿੱਚ ਹਨ। ਚੰਗੇ ਬੁਰੇ ਦੀ ਗੱਲ ਕਰਦਿਆਂ ਇਹ ਗੱਲ ਨਾ ਪ੍ਰਚਾਰੀ ਜਾਏ ਕਿ ਚੰਗੇ ਬੁਰੇ ਸਮਾਜ ਵਿੱਚ ਸ਼ੁਰੂ ਤੋਂ ਹੀ ਰਹੇ ਹਨ ਅਤੇ ਰਹਿਣੇ ਹਨ, ਇਹ ਖਤਮ ਨਹੀਂ ਹੋਣੇ। ਕਈ ਲੋਕ ਉਂਝ ਤਾਂ ਦੁਨੀਆ ਨੂੰ ਰੱਬ ਦੀ ਸਿਰਜਣਾ ਕਹਿਣਗੇ, ਪਰ ਆਪਣੇ ਮੰਤਵ ਲਈ ਇਹ ਵੀ ਪ੍ਰਚਾਰ ਕਰਨਗੇ, ਮਨੁੱਖ ਜਾਨਵਰਾਂ ਤੋਂ ਬਣਿਆ ਹੈ ਅਤੇ ਇਸ ਲਈ ਉਹ ਮੂਲ ਤੌਰ 'ਤੇ ਜਾਨਵਰ ਹੀ ਹੈ। ਉਸ ਵਿੱਚ ਜਾਨਵਰੀ ਪ੍ਰਵਿਰਤੀਆਂ, ਹਿੰਸਾ ਅਤੇ ਨਫ਼ਰਤ ਆਦਿ ਭਾਰੂ ਹਨ। ਇਸ ਲਈ ਜੱਗ ਵਿੱਚੋਂ ਈਰਖਾ, ਫਸਾਦ, ਝਗੜੇ, ਜੰਗ ਆਦਿ ਕਦੀ ਨਹੀਂ ਮੁੱਕਣੇ। ਵਿਗਿਆਨਕ ਸੱਚਾਈ ਹੈ ਕਿ ਮਨੁੱਖ ਅੰਦਰ ਇਹ ਸਭ ਪ੍ਰਵਿਰਤੀਆਂ ਹਨ, ਪਰ ਮਨੁੱਖ ਨੇ ਇਹਨਾਂ ਜਾਨਵਰੀ ਪ੍ਰਵਿਰਤੀਆਂ ਨੂੰ ਘੱਟ ਕੀਤਾ ਅਤੇ ਪਿਆਰ, ਮਿਲਵਰਤਨ ਆਦਿ ਪ੍ਰਵਿਰਤੀਆਂ ਨੂੰ ਵਧਾਇਆ। ਮਨੁੱਖ ਨੂੰ ਉਹ ਤਰੀਕੇ ਵੀ ਆਉਂਦੇ ਹਨ। ਉਹਨੇ ਹੋਰ ਖੋਜਾਂ ਵਾਂਗ ਇਹ ਖੋਜ ਵੀ ਕੀਤੀ ਹੈ ਕਿ ਕਿਵੇਂ ਜਾਨਵਰੀ ਪ੍ਰਵਿਰਤੀਆਂ ਨੂੰ ਕਾਬੂ 'ਚ ਰੱਖਣਾ ਹੈ, ਦਬਾ ਕੇ ਨਹੀਂ। ਨਾਲੇ ਮਨੁੱਖ ਵਿੱਚ ਸਮਰੱਥਾ ਹੈ ਕਿ ਉਹ ਇਸ ਗੱਲ ਵੱਲ ਧਿਆਨ ਦੇ ਕੇ ਹੋਰ ਢੰਗ ਤਰੀਕੇ ਖੋਜ ਸਕਦਾ ਹੈ, ਜਿਨ੍ਹਾਂ ਰਾਹੀਂ ਅਮਾਨਵੀ ਪ੍ਰਵਿਰਤੀਆਂ ਨੂੰ ਘੱਟ ਤੋਂ ਘੱਟ ਕੀਤਾ ਜਾਏ। ਇਹ 21ਵੀਂ ਸਦੀ ਦੀ ਲੋੜ ਹੈ। ਵਿਕਸਿਤ ਦੇਸ਼ਾਂ ਵਿੱਚ ਅੱਜ ਵੀ ਮਾਨਸਿਕ ਰੋਗਾਂ ਦੀ ਦਰ ਵੱਧ ਹੈ ਅਤੇ ਨਵੀਆਂ ਖੋਜਾਂ ਹੋ ਰਹੀਆਂ ਹਨ, ਪਰ ਇੱਥੇ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜੋ ਕਈ ਵਾਰ ਦੁਹਰਾਈ ਵੀ ਗਈ ਹੈ, ਕਿ ਉਦਾਸੀ ਰੋਗ ਕੋਈ ਬਿਮਾਰੀ ਨਹੀਂ ਹੈ, ਜੋ ਕਿ ਬਿਮਾਰੀ ਦਾ ਲੱਛਣ ਹੈ। ਜੋ ਖੋਜਾਂ ਦਵਾਈਆਂ ਉੱਪਰ ਹੋਣਗੀਆਂ ਤਾਂ ਉਹਨਾਂ ਨੇ ਬਹੁਤਾ ਫਾਇਦਾ ਨਹੀਂ ਕਰਨਾ। ਇਸ ਤੱਥ ਨੂੰ ਵੀ ਆਪਾਂ ਇਸ ਗੱਲ ਨਾਲ ਪੜਤਾਲ ਕਰਕੇ ਵੇਖ ਸਕਦੇ ਹਾਂ ਕਿ ਮਨੋਰੋਗ ਵਿਭਾਗ ਵਿੱਚ ਮਹੀਨੇ ਭਰ 'ਚ ਆਏ ਕੁੱਲ ਮਰੀਜ਼ਾਂ 'ਚੋਂ 20% ਮਰੀਜ਼ ਨਵੇਂ ਹੁੰਦੇ ਹਨ, 80% ਪੁਰਾਣੇ। ਇਸ ਗੱਲ ਤੋਂ ਇਹ ਸੱਟਾ ਨਿਕਲਦਾ ਕਿ ਨਵੇਂ ਮਰੀਜ਼ ਪੈਦਾ ਹੋ ਰਹੇ ਹਨ, ਪੁਰਾਣੇ ਠੀਕ ਨਹੀਂ ਹੋ ਰਹੇ, ਕਿਉਂਕਿ ਇਲਾਜ ਸਿਰਫ ਲੱਛਣਾਂ ਦਾ ਜੋ ਹੁੰਦਾ। ਇਸ ਲਈ ਮੂਲ ਮਨੁੱਖੀ ਪ੍ਰਵਿਰਤੀ ਅਤੇ ਸਮਾਜਿਕ ਮਾਹੌਲ ਨੂੰ ਦੇਖਣ ਦੀ ਲੋੜ ਹੈ ਅਤੇ ਉਸ ਮਾਹੌਲ 'ਚ ਬੁਨਿਆਦ ਤੋਂ ਹੀ ਤਬਦੀਲੀ ਕਰਨ ਦੀ ਜ਼ਰੂਰਤ ਹੈ। ਗਰਭ ਧਾਰਨ ਤੋਂ ਲੈ ਕੇ ਮੌਤ ਦੇ ਬਿਸਤਰ ਤੱਕ ਉਹ ਸਾਰੇ ਉਪਰਾਲੇ ਸੁਚੇਤ ਰੂਪ 'ਚ ਕਰਨ ਦੀ ਲੋੜ ਹੈ। ਉਹ ਸਾਰੀਆਂ ਤਬਦੀਲੀਆਂ ਜੋ ਅਚੇਤ ਮਨ ਵਿੱਚ ਮਨੁੱਖ ਨੂੰ ਸੁਚੇਤ ਅਵਸਥਾ 'ਚ ਕਾਰਜਸ਼ੀਲ ਕਰਦੀਆਂ ਹਨ। ਕੁਝ ਕੁ ਖਾਸ ਖੇਤਰ ਜਿੱਥੇ ਗਿਆਨ ਦੀ ਲੋੜ ਹੈ, ਬੱਚਿਆਂ ਨੂੰ ਵਧੀਆ ਪਾਲਣ ਪੋਸ਼ਣ ਦੇਣ ਬਾਰੇ ਮਾਂ ਪਿਓ ਨੂੰ ਗਿਆਨ ਦਿੱਤਾ ਜਾਵੇ, ਬੱਚੇ ਦੇ ਮਾਨਸਿਕ ਵਿਕਾਸ ਬਾਰੇ ਉਮਰ ਦੇ ਵੱਖ ਵੱਖ ਪੜਾਵਾਂ ਉੱਤੇ ਅਤੇ ਹੋਰ ਮਾਨਸਿਕ ਤਬਦੀਲੀਆਂ ਬਾਰੇ ਪਤਾ ਹੋਵੇ, ਬੱਚੇ ਨੂੰ ਖਿਡਾਉਣਾ ਨਾ ਸਮਝ ਕੇ ਪੂਰੀ ਸ਼ਖਸੀਅਤ ਉਸ ਉਮਰ ਅਤੇ ਉਸ ਸਮਰੱਥਾ ਮੁਤਾਬਕ ਸਮਝਿਆ ਜਾਏ ਅਤੇ ਉਹਨੂੰ ਬਣਦਾ ਸਤਿਕਾਰ ਦਿੱਤਾ ਜਾਏ। ਸੁਚੇਤ ਰੂਪ 'ਚ ਮਾਂ ਪਿਓ ਅਜਿਹੀਆਂ ਗੱਲਾਂ ਨਾ ਕਰਨ ਜੋ ਕਿ ਬੱਚੇ ਦੇ ਅਚੇਤ ਮਨ ਦਾ ਹਿੱਸਾ ਬਣਨ, ਜਿਵੇਂ ਕੁੜੀ ਮੁੰਡੇ 'ਚ ਵਿਤਕਰਾ, ਸੈਕਸ ਸੰਗਾਂ ਬਾਰੇ ਗੰਦੀ ਭਾਵਨਾ ਅਤੇ ਹੋਰ ਲੋਕ ਅਖਾਣ ਜੋ ਕਿ ਮਾਨਸਿਕ ਪ੍ਰਵਿਰਤੀ ਨੂੰ ਸਹੀ ਦਿਸ਼ਾ ਨਹੀਂ ਦਿੰਦੇ। ਦੂਸਰਾ, ਇਸ ਤਰ੍ਹਾਂ ਸਕੂਲ 'ਚ ਅਧਿਆਪਕਾਂ ਦਾ ਵਿਹਾਰ ਵੀ ਬੱਚਿਆਂ ਦੀ ਮਾਨਸਿਕਤਾ ਨੂੰ ਵਿਕਾਸ ਕਰਨ 'ਚ ਅਹਿਮ ਭੂਮਿਕਾ ਅਦਾ ਕਰਦਾ ਹੈ। ਬੱਚਿਆਂ ਵਿਚਕਾਰ ਵਿਤਕਰਾ ਉਮਰ ਮੁਤਾਬਕ ਅਧਿਆਪਕਾਂ ਦਾ ਵਿਹਾਰ ਮਾਂ ਪਿਓ ਵਰਗਾ ਹੋਵੇ, ਨਾ ਕਿ ਐਰੇ ਗਰੇ ਵਰਗਾ। ਅਧਿਆਪਕ ਦੀ ਤਸਵੀਰ ਬੱਚੇ ਦੇ ਅਚੇਤ ਮਨ 'ਚ ਇੱਕ ਆਦਰਸ਼ ਸਥਾਪਿਤ ਕਰਦੀ ਹੈ ਅਤੇ ਬਾਅਦ ਵਿੱਚ ਜੇ ਅਧਿਆਪਕ ਆਪਣੀ ਕਹਿਣੀ ਕਥਨੀ 'ਤੇ ਖਰਾ ਨਾ ਉਤਰੇ ਤਾਂ ਬੱਚੇ ਦੇ ਮਨ ਨੂੰ ਸੱਟ ਵੱਜਦੀ ਹੈ। ਤੀਸਰਾ, ਪਾਠ ਪੁਸਤਕਾਂ ਵਿੱਚ ਵਿਸ਼ਿਆਂ ਦੀ ਚੋਣ ਵੀ ਇੱਕ ਗੰਭੀਰ ਮਸਲਾ ਹੈ। ਪਾਠਕਾਂ ਪੁਸਤਕਾਂ ਰਾਹੀਂ ਸਿਰਫ ਸ਼ਬਦ ਹੀ ਨਹੀਂ ਸਿਖਾਏ ਜਾਂਦੇ, ਉਹਦੇ ਨਾਲ ਵਿਰਸਾ ਵੀ ਜਾਂਦਾ ਹੈ, ਜਿਹਨੇ ਬੱਚੇ ਦੀ ਮਾਨਸਿਕਤਾ ਦੀ ਉਸਾਰੀ ਕਰਨੀ ਹੁੰਦੀ ਹੈ। ਜਿਸ ਤਰ੍ਹਾਂ ਕਿ ਪਹਿਲੀ ਜਮਾਤ ਦੇ ਬੱਚੇ ਦੀ ਪੁਸਤਕ ਦੇ ਇੱਕ ਪਾਠ ਦੀ ਉਦਾਹਰਣ ਹੈ। ਸਾਡੇ ਧਰਮ ਸਥਾਨ ਇਹ ਮੰਦਰ ਹੈ ਜਿਸ 'ਚ ਹਿੰਦੂ ਜਾਂਦੇ ਹੈ, ਇਹ ਗੁਰਦੁਆਰਾ ਹੈ ਜਿਸ 'ਚ ਸਿੱਖ ਜਾਂਦੇ ਹੈ, ਇਹ ਮਸਜਿਦ ਹੈ ਜਿਸ 'ਚ ਮੁਸਲਮਾਨ ਜਾਂਦੇ ਹੈ, ਇਹ ਚਰਚ ਹੈ ਇਸ 'ਚ ਈਸਾਈ ਜਾਂਦੇ ਹੈ। ਇਹ ਸਮੱਗਰੀ ਪਹਿਲੀ ਜਮਾਤ ਦੇ ਬੱਚੇ ਵਿੱਚ ਹੀ ਵੰਡ ਪਾਉਣੀ ਸ਼ੁਰੂ ਕਰ ਦਿੰਦੀ ਹੈ। ਇੱਥੋਂ ਤੱਕ ਹਿਸਾਬ ਵਿੱਚ ਵੀ ਗੁਣਾ ਤਕਸੀਮ ਸਿਖਾਉਂਦੇ ਇਹ ਗੱਲ ਵੀ ਦੱਸੀ ਜਾਂਦੀ ਹੈ, ਇੱਕ ਕੰਮ ਨੂੰ ਦੋ ਆਦਮੀ 4 ਦਿਨਾਂ 'ਚ ਕਰਦੇ ਹਨ, ਔਰਤਾਂ 6 ਦਿਨਾਂ 'ਚ ਕਰਦੀਆਂ ਹਨ ਅਤੇ ਬੱਚੇ 10 ਦਿਨਾਂ 'ਚ। ਆਦਮੀ ਦੀ ਦਿਹਾੜੀ 50 ਰੁਪਏ, ਔਰਤ ਦੀ 30 ਰੁਪਏ ਅਤੇ ਬੱਚਿਆਂ ਦੀ 15 ਰੁਪਏ, ਭਾਵ ਇੱਥੇ ਬੱਚੇ ਕੰਮ ਕਰਦੇ ਹਨ, ਜਦੋਂ ਕਿ ਇਹ ਖਿਆਲ ਵੀ ਨਹੀਂ ਆਉਣਾ ਚਾਹੀਦਾ। ਇਹ ਇੱਕ ਵਾਤਾਵਰਨ ਬਣੇ ਕਿ ਬੱਚੇ ਸਿਰਫ ਪੜ੍ਹਨਗੇ, ਅਤੇ ਨਾਲ ਇਹ ਗੱਲ ਕਿ ਔਰਤ ਮਰਦ ਬਰਾਬਰ ਨਹੀਂ ਹਨ, ਔਰਤਾਂ ਦੀ ਦਿਹਾੜੀ ਘੱਟ ਹੈ, ਇੱਕ ਨਾ ਬਰਾਬਰੀ ਦਾ ਸੰਕਲਪ ਬਚਪਨ ਤੋਂ ਹੀ ਪੈਦਾ ਹੋ ਜਾਂਦਾ। ਇਸ ਲਈ ਪਾਠ ਪੁਸਤਕਾਂ ਨੂੰ ਤਿਆਰ ਕਰਨ ਲਈ ਬਹੁਤ ਹੀ ਸੁਚੇਤ ਹੋਣ ਦੀ ਲੋੜ ਹੈ। ਚੌਥਾ, ਇਸੇ ਤਰ੍ਹਾਂ ਕਿਸ਼ੋਰ ਅਵਸਥਾ ਦੀਆਂ ਸਮੱਸਿਆਵਾਂ, ਖਾਸ ਕਰਕੇ ਇਸ ਉਮਰ 'ਚ ਬਚਪਨ ਅਤੇ ਜਵਾਨੀ ਦਾ ਵਿਚਕਾਰ ਹੁੰਦਾ, ਇਸ ਉਮਰ 'ਚ ਪਛਾਣ ਸੰਕਟ ਹੁੰਦਾ ਕਿ ਉਹ ਜਵਾਨਾਂ ਵਿੱਚ ਜਾ ਕੇ ਰਲੇ ਜਾਂ ਬੱਚਿਆਂ ਵਿੱਚ ਹੀ ਵਿਚਰੇ। ਮਾਂ ਪਿਓ, ਅਧਿਆਪਕ, ਹੋਰ ਭੈਣ ਭਰਾ, ਰਿਸ਼ਤੇਦਾਰ ਆਦਿ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਅਤੇ ਵਿਵੇਕਪੂਰਨ ਢੰਗ ਨਾਲ ਨਜਿੱਠਣ। ਪੰਜਵਾਂ, ਇਸੇ ਤਰ੍ਹਾਂ ਹੀ ਜਵਾਨੀ ਦੀ ਤਾਕਤ ਨੂੰ ਇਸਤੇਮਾਲ ਕਰਨ ਲਈ ਸਹੀ ਦਿਸ਼ਾ ਨਿਰਦੇਸ਼ ਹੋਣ, ਕਾਰੋਬਾਰ, ਕਿੱਤਾ ਆਦਿ ਵਿੱਚ ਦਾਖਲੇ ਲਈ ਸੁਰੱਖਿਆ ਹੋਵੇ,
ਕਿਤੇ ਵਾਲੀ ਥਾਂ ਦਾ ਮਾਹੌਲ ਸੁਖਾਵਾਂ ਹੋਵੇ। 6. ਵਿਆਹ ਤੋਂ ਬਾਅਦ ਬੱਚਿਆਂ ਲਈ ਸੁਰੱਖਿਆ, ਸਿਹਤਮੰਦ ਮਾਹੌਲ, ਬਰਾਬਰੀ ਦੀ ਪੜ੍ਹਾਈ ਅਤੇ ਇਕਸਾਰ ਪੜ੍ਹਾਈ ਹੋਵੇ। 7. ਬੁਢਾਪੇ ਦਾ ਸਮਾਂ, ਜੋ ਕਿ ਤਜਰਬਿਆਂ ਦਾ ਖਜ਼ਾਨਾ ਹੈ, ਵੀ ਸਨਮਾਨ ਅਤੇ ਸੁਰੱਖਿਆ ਵਾਲਾ ਹੋਵੇ। ਭਾਵ ਸੂਖਮ ਤੋਂ ਸੂਖਮ ਪਹਿਲੂਆਂ ਨੂੰ ਸਮਝ ਕੇ ਉਹਨਾਂ ਉੱਪਰ ਚਰਚਾ ਹੋਵੇ, ਖੋਜ ਹੋਵੇ, ਉਹਨਾਂ ਨੂੰ ਜ਼ਿੰਦਗੀ 'ਚ ਥਾਂ ਮਿਲੇ। ਜ਼ਿੰਦਗੀ ਜਿਉਣ ਦੀ ਤਬਦੀਲੀ 'ਚ ਆਈ ਖੋਟ ਨੂੰ ਦੂਰ ਕਰਨ ਲਈ ਅੱਜ ਤੋਂ ਹੀ ਸੋਚਣ ਦੀ ਲੋੜ ਹੈ। ਇਹ ਕੰਮ ਔਖਾ ਜ਼ਰੂਰ ਹੈ, ਪਰ ਮਨੁੱਖ ਲਈ ਕੀ ਕੁਝ ਔਖਾ ਹੈ। ਧੰਨਵਾਦ।